ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਡੈਲਟਾ ਗੋਲੀਬਾਰੀ ਦੇ ਵਿੱਚ ਸਰੀ ਦੇ 29 ਸਾਲਾ ਕਰੈਕਸ਼ਨ ਅਧਿਕਾਰੀ ਵਿਕਰਮਦੀਪ ਰੰਧਾਵਾ ਦੀ ਮੌਤ। ਡੈਲਟਾ ਪੁਲਿਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਦੇ ਵਿੱਚ ਜੁਟੀ, ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ। 30+ ਲੋਕਾਂ ਦੇ ਉਮਰ ਸਮੂਹ ਤੱਕ ਜੌਨਸਨ ਐਂਡ ਜੌਨਸਨ ਦੀ ਵੈਕਸੀਨ ਰਹੇ ਸੀਮਿਤ। ਮੋਡਰਨਾ ਤੇ ਫਾਈਜ਼ਰ ਟੀਕਿਆਂ ਦੀ ਉਡੀਕ ਨਾ ਕਰਨ ਵਾਲਿਆਂ ਦੇ ਲਈ ਵਿਕਲਪ। क्यूबेक ਦੇ ਵਿੱਚ ਕੋਰੋਨਾ ਕਾਰਨ ਹਾਲਾਤ ਨਾਜ਼ੁਕ। ਇਸ ਹਫ਼ਤੇ ਫਾਈਜ਼ਰ ਦੀ ਵੈਕਸੀਨ ਪਹੁੰਚਣ ਦੀ ਉਮੀਦ। ਨੋਵਾ ਸਕੋਸ਼ੀਆ ਦੇ ਵਿੱਚ ਲੱਗ ਸਕਦਾ ਹੈ ਫਿਰ ਤੋਂ ਲਾਕਡਾਊਨ। ਖਬਰਾਂ ਵਿਸਥਾਰ ਦੇ ਨਾਲ। ਅਹਿਮ ਖਬਰ, ਡੈਲਟਾ ਗੋਲੀਬਾਰੀ ਦੇ ਵਿੱਚ ਪੁਲਿਸ ਗਹਿਰਾਈ ਦੇ ਨਾਲ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਇਸ ਘਟਨਾ ਨੂੰ ਅੰਜਾਮ ਕਿਉਂ ਤੇ ਕਿਸ ਮਕਸਦ ਦੇ ਨਾਲ ਦਿੱਤਾ ਗਿਆ। ਆਖਿਰਕਾਰ ਗੋਲੀਬਾਰੀ ਕਰਨ ਵਾਲੇ ਦੇ ਮਨਸੂਬੇ ਕੀ ਸਨ। ਖਾਸ ਕਰਕੇ ਇਸ ਗੋਲੀਬਾਰੀ ਦੇ ਵਿੱਚ ਸਰੀ ਦੇ 29 ਸਾਲਾ ਵਿਕਰਮਦੀਪ ਰੰਧਾਵਾ ਦੀ ਮੌਤ ਹੋ ਗਈ ਹੈ। ਵਿਕਰਮ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਕਿ ਕੋਈ ਨਿੱਜੀ ਰੰਜਿਸ਼ ਸੀ ਜਾਂ ਫਿਰ ਗਲਤ ਪਹਿਚਾਣ ਦੀ ਭੇਟ ਚਾੜਿਆ ਗਿਆ ਰੰਧਾਵਾ ਨੂੰ? ਇਹਨਾਂ ਸਾਰੇ ਪਹਿਲੂਆਂ ਦੀ ਜਾਂਚ ਪੁਲਿਸ ਦੇ ਵੱਲੋਂ ਗਹਿਰਾਈ ਦੇ ਨਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਡੈਲਟਾ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਾਪਰੀ, ਜਿਸ ਦੇ ਵਿੱਚ 29 ਸਾਲਾ ਕਰੈਕਸ਼ਨ ਅਧਿਕਾਰੀ ਮਾਰਿਆ ਗਿਆ। ਸਰੀ ਦਾ ਰਹਿਣ ਵਾਲਾ 29 ਸਾਲਾ ਵਿਕਰਮਦੀਪ ਰੰਧਾਵਾ ਇਸ ਗੋਲੀਬਾਰੀ ਦਾ ਸ਼ਿਕਾਰ ਹੋ ਗਿਆ। ਇਹ ਗੋਲੀਬਾਰੀ ਦੀ ਘਟਨਾ 5 ਵਜੇ ਦੇ ਕਰੀਬ ਸਾਹਮਣੇ ਆਈ, ਜੋ ਕਿ 72ਵੇਂ ਐਵੇਨਿਊ ਤੇ 120 ਸਟਰੀਟ ਨੇੜੇ ਸਕਾਟਡੇਲ ਸੈਂਟਰ ਦੇ ਵਿੱਚ ਵਾਪਰੀ। ਡੈਲਟਾ ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਰੰਧਾਵਾ ਇੱਕ ਸੂਬਾਈ ਸੁਧਾਰ ਅਧਿਕਾਰੀ ਸੀ, ਜੋ ਫਰੇਜ਼ਰ ਰੀਜਨਲ ਕਰੈਕਸ਼ਨਲ ਸੈਂਟਰ ਦੇ ਵਿੱਚ ਕੰਮ ਕਰਦਾ ਸੀ। ਡੈਲਟਾ ਪੁਲਿਸ ਦੇ ਜਾਂਚਕਰਤਾ ਇਸ ਸੰਭਾਵਨਾਵਾਂ ਨੂੰ ਦੇਖ ਰਹੇ ਨੇ ਕਿ 29 ਸਾਲਾ ਵਿਕਰਮਦੀਪ ਰੰਧਾਵਾ ਨੂੰ ਗਲਤੀ ਨਾਲ ਕਿਸੇ ਪਛਾਣ ਕੇਸ ਦੇ ਵਿੱਚ ਮਾਰਿਆ ਗਿਆ ਸੀ। ਇੱਕ ਸਾਬਕਾ ਸਹਿਯੋਗੀ ਨੇ ਤਾਂ ਦੱਸਿਆ ਹੈ ਕਿ ਰੰਧਾਵਾ ਨੇ ਰੀਜਨਲ ਕਰੈਕਸ਼ਨਲ ਸੈਂਟਰ ਦੇ ਵਿੱਚ ਕਈ ਸਾਲਾਂ ਤੋਂ ਕੰਮ ਕੀਤਾ ਤੇ ਯੂਨੀਵਰਸਿਟੀ ਕੋਰਸ ਵੀ ਲਏ ਹੋਏ ਸਨ। ਵਿਕਰਮਦੀਪ ਰੰਧਾਵਾ ਡੈਲਟਾ ਪੁਲਿਸ ਨੇ ਐਤਵਾਰ ਨੂੰ ਇੱਕ ਲਿਖਤੀ ਬਿਆਨ ਦੇ ਵਿੱਚ ਕਿਹਾ ਕਿ ਸ਼ੱਕੀ ਵਿਅਕਤੀਆਂ ਦੇ ਆਧਾਰ ਤੇ ਵਿਵਹਾਰ ਤੋਂ ਮੰਨਿਆ ਜਾ ਰਿਹਾ ਕਿ ਉਸ ਨੂੰ ਨਿਸ਼ਾਨਾ ਬਣਾ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਗੋਲੀਬਾਰੀ ਕਰਨ ਦਾ ਮਕਸਦ ਅਜੇ ਵੀ ਅਣਜਾਣ ਹੈ। ਡੈਲਟਾ ਪੁਲਿਸ ਨੇ ਲਿਖਤੀ ਬਿਆਨ ਦੇ ਵਿੱਚ ਦੱਸਿਆ ਹੈ ਕਿ ਪੁਲਿਸ ਰੰਧਾਵਾ ਨੂੰ ਨਹੀਂ ਜਾਣਦੀ ਸੀ। ਪੁਲਿਸ ਮੁਤਾਬਕ ਹਰ ਪਹਿਲੂ ਦੀ ਜਾਂਚ ਕਰਾਂਗੇ। ਬੇਸ਼ੱਕ ਇਹ ਮਿਸਟੇਕਨ ਆਇਡੈਂਟੀਫਿਕੇਸ਼ਨ ਦਾ ਮਾਮਲਾ ਸੀ, ਉਸ ਦੀ ਨਿੱਜੀ ਜ਼ਿੰਦਗੀ ਨਾਲ ਜੁੜਿਆ ਮਾਮਲਾ ਜਾਂ ਫਿਰ ਗੋਲੀਬਾਰੀ ਦੀ ਘਟਨਾ ਵਿਅਕਤੀ ਦੇ ਕਿੱਤੇ ਨਾਲ ਸੰਬੰਧਿਤ ਹੈ। ਪੁਲਿਸ ਇਸ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਫਿਲਹਾਲ ਸਹਿਯੋਗੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਰੰਧਾਵਾ ਬਹੁਤ ਹੀ ਨਿਮਰਤਾ ਭਰਿਆ ਨੌਜਵਾਨ ਸੀ ਤੇ ਲੋਕ ਸ਼ਾਇਦ ਗਲਤ ਅੰਦਾਜ਼ਾ ਲਗਾਉਂਦੇ ਹੋਣਗੇ ਕਿ ਰੰਧਾਵਾ ਕਿਸੇ ਅਣਸੁਖਾਵੀ ਗੱਲ ਦੇ ਵਿੱਚ ਸ਼ਾਮਿਲ ਸੀ, ਪਰ ਅਜਿਹਾ ਸੰਭਵ ਨਹੀਂ ਹੈ। ਸਾਬਕਾ ਅਧਿਕਾਰੀ ਨੇ ਦੱਸਿਆ ਕਿ ਸੂਬਾਈ ਜੇਲ੍ਹਾਂ ਦੇ ਅੰਦਰ ਸੁਧਾਰਵਾਦੀ ਅਧਿਕਾਰੀ ਬਹੁਤ ਸਾਰੇ ਹਿੰਸਕ ਗੈਂਗਸਟਰਾਂ ਦਾ ਸਾਹਮਣਾ ਕਰਦੇ ਨੇ। ਮੈਂ ਤੁਹਾਨੂੰ ਦੱਸ ਸਕਦਾ ਕਿ ਉਸਨੇ ਗੈਂਗ ਯੂਨਿਟ ਦੇ ਨਾਲ ਕੰਮ ਕੀਤਾ ਹੈ ਤੇ ਇਨ੍ਹਾਂ ਅਪਰਾਧੀਆਂ ਨੂੰ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹਨਾਂ ਉਦਾਹਰਨ ਦਿੰਦੇ ਕਿਹਾ ਕਿ 90 ਦੇ ਦਹਾਕੇ ਦੇ ਅੰਤ ਵਿੱਚ ਕਿਊਬੇਕ ਦੇ ਵਿੱਚ ਜੇਲ੍ਹ ਗਾਰਡਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇੱਕ ਵਾਰ ਦੇਖੋ ਇਹ ਵੀਡੀਓ, ਜਿਸ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਐਮਰਜੈਂਸੀ ਰਿਸਪੌਂਡਰਸ ਦੇ ਵੱਲੋਂ ਰੰਧਾਵਾ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਸੀ ਤੇ ਦੂਜੀ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਕਿਵੇਂ ਇੱਕ ਕਾਲੇ ਰੰਗ ਦੇ ਕੱਪੜੇ ਪਾਏ ਹੋਏ ਵਿਅਕਤੀ ਪਾਰਕਿੰਗ ਦੇ ਆਲੇ ਦੁਆਲੇ ਭੱਜ ਰਿਹਾ ਹੈ, ਆਪਣੀ ਗੱਡੀ ਲੱਭ ਰਿਹਾ ਹੈ। ਪੁਲਿਸ ਦੀ ਜਾਣਕਾਰੀ ਮੁਤਾਬਕ ਸ਼ੱਕੀ ਵਿਅਕਤੀਆਂ ਦੇ ਦੁਆਰਾ ਵਰਤੀ ਗਈ ਮੈਜ਼ਡਾ SUV ਬਾਅਦ ਦੇ ਵਿੱਚ ਦੱਖਣੀ ਬਰਨਬੀ ਦੇ ਵਿੱਚ ਜਲੀ ਹੋਈ ਮਿਲੀ। ਇਸ ਸੜੇ ਹੋਏ ਵਾਹਨ ਤੇ ਗੋਲੀਬਾਰੀ ਦੀ ਘਟਨਾ ਦੇ ਪਹਿਲੂਆਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਕੀ ਤਾਲਮੇਲ ਹੈ। ਪੁਲਿਸ ਨੇ ਉਹ ਵੀਡੀਓ ਵੀ ਜਾਰੀ ਕੀਤੀ ਕਿ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਤਸਵੀਰਾਂ ਕੀ ਸਨ। ਐਤਵਾਰ ਦੁਪਹਿਰ ਤੱਕ ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਈ। ਡੈਲਟਾ ਪੁਲਿਸ ਨੇ ਕਿਹਾ ਹੈ ਕਿ ਉਹ BC ਸੁਧਾਰ ਤੇ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲ ਨਾਲ ਮੈਟਰੋ ਵੈਨਕੂਵਰ ਵਿਚਲੀਆਂ ਹੋਰਨਾਂ ਘਟਨਾਵਾਂ ਦੇ ਸੰਭਾਵਿਤ ਸਬੰਧਾਂ ਬਾਰੇ ਕੰਮ ਕਰ ਰਹੇ ਨੇ। ਅਜੇ ਤੱਕ ਪੁਲਿਸ ਨੇ ਕਿਹਾ ਹੈ ਕਿ ਉਹ ਇਹ ਨਿਰਧਾਰਿਤ ਕਰਨ ਦੇ ਵਿੱਚ ਅਸਮਰਥ ਹਨ ਕਿ ਇਸ ਸ਼ੂਟਿੰਗ ਨੂੰ ਲੋਅਰ ਮੇਨਲੈਂਡ ਦੇ ਵਿੱਚ ਚੱਲ ਰਹੇ ਗੈਂਗ ਦੇ ਨਾਲ ਜੋੜਿਆ ਜਾ ਸਕਦਾ ਹੈ। ਪੁਲਿਸ ਨੇ ਕਿਹਾ ਹੈ ਕਿ ਜਿਸ ਕਿਸੇ ਨੂੰ ਵੀ ਰੰਧਾਵਾ ਬਾਰੇ ਪਤਾ ਹੈ ਤਾਂ ਉਸ ਸੰਬੰਧੀ ਜਾਣਕਾਰੀ ਦਿਓ ਕਿ ਉਸ ਨੂੰ ਕਿਸ ਤਰੀਕੇ ਨਾਲ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਉਹ ਡਰਾਈਵਰ ਜਿਹੜੇ ਪੁਲਿਸ ਕ੍ਰਾਈਮ ਸੀਨ ਟੇਪ ਪਿੱਛੇ ਖੜੀਆਂ ਗੱਡੀਆਂ ਲਿਜਾਉਣ ਦੇ ਵਿੱਚ ਅਸਮਰਥ ਸੀ, ਉਹ ਹੁਣ ਆਪਣੀਆਂ ਗੱਡੀਆਂ ਆ ਕੇ ਲੈ ਜਾ ਸਕਦੇ ਨੇ। ਪੁਲਿਸ ਨੇ ਕਿਹਾ ਹੈ ਕਿ ਸਾਡੇ ਅਫਸਰਾਂ ਨੇ ਇਸ ਪੜਤਾਲ ਤੇ ਸਾਰੀ ਰਾਤ ਕੰਮ ਕੀਤਾ, ਸਬੂਤ ਹਾਸਲ ਕਰਦਿਆਂ ਤੇ ਸਵੇਰੇ 5 ਵਜੇ ਤੋਂ ਬਾਅਦ ਅਪਰਾਧ ਦ੍ਰਿਸ਼ ਨੂੰ ਘਟਾਉਣ ਯੋਗ ਹੋਏ। ਲਿਜ਼ਰ ਨੇ ਕਿਹਾ ਹੈ ਕਿ ਅਸੀਂ ਉਹਨਾਂ ਡਰਾਈਵਰਾਂ ਦੀ ਸੂਝ-ਬੂਝ ਤੇ ਸਬਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ। ਇਹ ਯਕੀਨੀ ਬਣਾਉਣ ਦੇ ਲਈ ਸਖਤ ਮਿਹਨਤ ਕਰ ਰਹੇ ਹਾਂ। ਅਸੀਂ ਛੋਟੀ ਜਿਹੀ ਡਿਟੇਲਸ ਨੂੰ ਵੀ ਖੁੰਝਣ ਨਾ ਦਈਏ। ਫਿਲਹਾਲ BCGEU ਇਹ ਸੁਨਿਸ਼ਚਿਤ ਕਰਨ ਤੇ ਕੇਂਦਰਿਤ ਰਹੇਗੀ ਕਿ ਸਾਡੇ ਮੈਂਬਰਾਂ ਦਾ ਸਮਰਥਨ ਕੀਤਾ ਜਾਏ, ਕਿਉਂਕਿ ਉਹ ਵਿਕਰਮਦੀਪ ਦੇ ਅਜ਼ੀਜ਼ਾਂ ਦੇ ਨਾਲ ਸੋਗ ਕਰਦੇ ਨੇ ਤੇ ਕਿ ਸਾਡੇ ਮੈਂਬਰਾਂ ਦੀ ਮਾਨਸਿਕ, ਭਾਵਨਾਤਮਕ ਤੇ ਸਰੀਰਕ ਸੁਰੱਖਿਆ ਨੂੰ ਤਰਜੀਹ ਦਿੱਤੀ ਜਾ ਸਕੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਅਗੇਮ ਖਬਰ ਦਾ ਰੁਖ ਕਰ ਲੈਂਦੇ ਹਾਂ। ਜੌਨਸਨ ਐਂਡ ਜੌਨਸਨ ਦੀ ਟੀਕਾ ਬਾਲਗਾਂ ਨੂੰ ਜੋ 30+ ਦਿੱਤਾ ਜਾ ਸਕਦਾ ਹੈ। ਜੀ ਹਾਂ, ਟੀਕਾਕਰਨ ਬਾਰੇ ਰਾਸ਼ਟਰੀ ਸਲਾਹਕਾਰ ਕਮੇਟੀ ਨੇ ਸੋਮਵਾਰ ਨੂੰ ਸਿਫਾਰਿਸ਼ ਕੀਤੀ ਹੈ ਕਿ ਸੂਬਿਆਂ ਨੇ ਜੌਨਸਨ ਐਂਡ ਜੌਨਸਨ ਨੂੰ 30 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਬੱਚਿਆਂ ਨੂੰ ਟੀਕਾ ਦਿੰਦੇ ਨੇ। NACI ਨੇ ਕਿਹਾ ਹੈ ਕਿ ਇੱਕੋ ਖੁਰਾਕ ਉਸ ਉਮਰ ਸਮੂਹ ਦੇ ਵਿੱਚ ਸੀਮਤ ਹੋਣੀ ਚਾਹੀਦੀ ਹੈ ਜੋ ਫਾਈਜ਼ਰ, ਬਾਇਓਐਨਟੈਕ ਜਾਂ ਮੋਡਰਨਾ ਟੀਕਿਆਂ ਦਾ ਇੰਤਜ਼ਾਰ ਨਹੀਂ ਕਰਨਾ ਚਾਹੁੰਦੇ। ਇਹ ਸਲਾਹ ਲਗਭਗ ਇੱਕੋ ਜਿਹੀ ਹੈ ਜੋ ਪਿਛਲੇ ਮਹੀਨੇ ਆਕਸਫੋਰਡ ਐਸਟਰਾਜੇਨੇਕਾ ਟੀਕੇ ਦੇ ਲਈ ਜਾਰੀ ਕੀਤੀ ਗਈ ਸੀ ਤੇ ਇਹ ਦਰਸਾਉਂਦੀ ਹੈ ਕਿ ਦੋਵਾਂ ਨੂੰ ਬਲੱਡ ਕਲੌਟਸ ਤੇ ਇੱਕ ਨਵੇਂ ਸਿੰਡਰੋਮ ਹੋਣ ਦਾ ਸ਼ੱਕ ਹੈ। ਕੈਨੇਡਾ ਦੇ ਵਿੱਚ ਟੀਕੇ ਪ੍ਰੇਰਿਤ VITT ਦੇ 7 ਮਾਮਲੇ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚੋਂ ਇੱਕ ਘਾਤਕ ਹੈ। 24 ਅਪ੍ਰੈਲ ਤੱਕ ਕੈਨੇਡਾ ਦੇ ਵਿੱਚ 1.7 ਮਿਲੀਅਨ ਲੋਕਾਂ ਨੂੰ ਐਸਟਰਾਜੇਨੇਕਾ ਟੀਕੇ ਦੀ ਘੱਟੋ-ਘੱਟ ਇੱਕ ਖੁਰਾਕ ਦਿੱਤੀ ਗਈ। ਕੈਨੇਡਾ ਦੇ ਵਿੱਚ ਹੁਣ ਤੱਕ ਜੌਨਸਨ ਐਂਡ ਜੌਨਸਨ ਦੀਆਂ ਖੁਰਾਕਾਂ ਦਾ ਟੀਕਾ ਨਹੀਂ ਲਗਾਇਆ ਗਿਆ, ਪਰ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਉਹਨਾਂ ਨੇ ਲਗਭਗ 8 ਮਿਲੀਅਨ ਖੁਰਾਕਾਂ ਦੇ ਵਿੱਚ ਬਲੱਡ ਕਲੌਟਸ ਜੰਮਣ ਦੇ 17 ਕੇਸਾਂ ਦੀ ਪੁਸ਼ਟੀ ਕੀਤੀ। ਹੈਲਥ ਕੈਨੇਡਾ ਨੇ ਇਸ ਦੀ 3 ਲੱਖ ਜੌਨਸਨ ਐਂਡ ਜੌਨਸਨ ਦੀਆਂ ਖੁਰਾਕਾਂ ਦੀ ਵੰਡ ਨੂੰ ਰੋਕਣ ਤੋਂ ਬਾਅਦ ਇਹ ਪਤਾ ਲਗਾਇਆ ਕਿ ਉਹ ਕੁਝ ਹੱਦ ਤੱਕ ਸੁਰੱਖਿਆ ਤੇ ਗੁਣਵੱਤਾ ਨਿਯਮਾਂ ਦੀ ਉਲੰਘਣਾ ਦਾ ਹਵਾਲਾ ਦਿੰਦੇ ਹੋਏ ਇੱਕ ਅਮਰੀਕੀ ਸਹੂਲਤ ਦੇ ਵਿੱਚ ਬਣਾਏ ਗਏ ਸਨ। NACI ਨੇ ਇਹ ਵੀ ਸਲਾਹ ਦਿੱਤੀ ਹੈ ਕਿ ਜੌਨਸਨ ਐਂਡ ਜੌਨਸਨ ਟੀਕੇ ਦੀ ਵਰਤੋਂ ਜਨਸੰਖਿਆ ਦੇ ਆਧਾਰ ਤੇ ਕੀਤੀ ਜਾਵੇ, ਜਿਨ੍ਹਾਂ ਨੂੰ ਦੂਜੀ ਖੁਰਾਕ ਬੁੱਕ ਕਰਨ ਦੇ ਵਿੱਚ ਦਿੱਕਤ ਆ ਸਕਦੀ ਹੈ ਜੇ ਉਹਨਾਂ ਨੂੰ ਵੱਖਰਾ ਟੀਕਾ ਦਿੱਤਾ ਗਿਆ। ਜੋ ਇਸ ਵੇਲੇ ਜੇ ਪਿਛਲੇ 24 ਘੰਟਿਆਂ ਦੀ ਗੱਲ ਕਰੀਏ ਤਾਂ ਕਿਊਬੈਕ ਦੇ ਵਿੱਚ ਕੋਵਿਡ ਦੇ ਮਰੀਜ਼ ਕਾਫੀ ਨੇ, ਪਰ ਅਜੇ ਤੱਕ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਇਸ ਤੋਂ ਪਹਿਲਾਂ 2 ਮੌਤਾਂ ਹੋਣ ਦੀ ਜਾਣਕਾਰੀ ਮਿਲੀ ਸੀ। ਫਿਲਹਾਲ ਕਿਊਬੈਕ ਵਾਸੀ ਕੋਈ ਜਲਦੀ ਹੀ ਉਹਨਾਂ ਦੇ ਕੋਲ ਫਾਈਜ਼ਰ ਦਾ ਟੀਕਾ ਪਹੁੰਚਣ ਵਾਲਾ ਹੈ। ਇਸ ਤੋਂ ਇਲਾਵਾ ਨੋਵਾ ਸਕੋਸ਼ੀਆ ਦੇ ਵਿੱਚ ਹਾਲਾਤ ਫਿਲਹਾਲ ਲਾਕਡਾਊਨ ਲੱਗਣ ਦੀ ਸਥਿਤੀ ਤੇ ਪਹੁੰਚ ਚੁੱਕੇ ਨੇ। ਸਿਹਤ ਅਧਿਕਾਰੀਆਂ ਮੁਤਾਬਕ ਪਿਛਲੇ 24 ਘੰਟਿਆਂ ਦੇ ਵਿੱਚ ਨੋਵਲ ਕਰੋਨਾ ਵਾਇਰਸ ਨਾਲ ਸੰਬੰਧਿਤ ਕਿਸੇ ਵੀ ਮਰੀਜ਼ ਨੂੰ ਫਿਲਹਾਲ ਕਿਊਬੈਕ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਨਵੀਆਂ ਦਰਜ ਹੋਈਆਂ ਮੌਤਾਂ ਟੋਲ ਬਦਲੇ ਵਿੱਚ ਸ਼ਾਮਿਲ ਸਨ। ਟੀਕਾਕਰਨ ਦੀ ਮੁਹਿੰਮ ਦੇ ਵਿੱਚ 38,187 ਹੋਰ ਵੈਕਸੀਨ ਸ਼ਾਟ ਲਗਾਏ ਗਏ। ਸੂਬੇ ਵੱਲੋਂ ਹੁਣ ਤੱਕ 3.2 ਮਿਲੀਅਨ ਤੋਂ ਵੱਧ ਖੁਰਾਕਾਂ ਦਿੱਤੀਆਂ ਗਈਆਂ ਨੇ। ਕਿਊਬੈਕ ਨੂੰ ਇਸ ਹਫ਼ਤੇ ਵੀ ਫਾਈਜ਼ਰ ਟੀਕੇ ਦੀਆਂ 444,000 ਤੋਂ ਵੱਧ ਖੁਰਾਕਾਂ ਮਿਲਣ ਦੀ ਉਮੀਦ ਹੈ। ਜਦੋਂ ਇਹ ਮਹਾਮਾਰੀ ਨਾਲ ਜੁੜੇ ਹਸਪਤਾਲਾਂ ਦੇ ਵਿੱਚ ਦਾਖਲ ਹੋਣ ਦੀ ਗੱਲ ਆਉਂਦੀ ਹੈ ਤਾਂ ਇਹ ਗਿਣਤੀ 14 ਤੋਂ 588 ਹੋ ਗਈ। ਉਹਨਾਂ ਮਰੀਜ਼ਾਂ ਦੇ ਵਿੱਚੋਂ ਜੋ 151 ਸਖਤ ਨਿਗਰਾਨੀ ਹੇਠ ਨੇ। ਤਾਜ਼ਾ ਸਕਰੀਨਿੰਗ ਜਾਣਕਾਰੀ ਦਰਸਾਉਂਦੀ ਹੈ ਕਿ 25,267 ਟੈਸਟ ਸ਼ਨੀਵਾਰ ਨੂੰ ਦਿੱਤੇ ਗਏ ਸਨ। ਕੇਸ ਦੀ ਗਿਣਤੀ ਜੋ ਦੇਸ਼ ਦੇ ਵਿੱਚ ਸਭ ਤੋਂ ਉੱਚੀ ਰਹੀ, ਹੁਣ ਤੱਕ 3,52,678 ਹੈ। ਸਿਹਤ ਸੰਕਟ ਨੇ 10,944 ਕਿਊਬਿਕਰਜ਼ ਦੀ ਜਾਨ ਲੈ ਲਈ ਹੈ। ਇਸ ਦੌਰਾਨ ਰਿਕਵਰੀ ਦੀ ਗਿਣਤੀ ਹੁਣ 3,32,000 ਹੋ ਗਈ ਹੈ। ਕਿਊਬੈਕ ਦੇ ਜਨ ਸੁਰੱਖਿਆ ਮੰਤਰਾਲੇ ਦਾ ਕਹਿਣਾ ਹੈ ਕਿ ਕਰਫਿਊ ਦੀ ਉਲੰਘਣਾ ਦੇ ਦੋਸ਼ਾਂ ਦੇ ਤਹਿਤ ਪਿਛਲੇ ਹਫ਼ਤੇ ਸੂਬੇ ਭਰ ਦੇ ਵਿੱਚ ਪੁਲਿਸ ਬਲਾਂ ਦੁਆਰਾ 1,243 ਟਿਕਟਾਂ ਜਾਰੀ ਕੀਤੀਆਂ ਗਈਆਂ ਸਨ। ਤਕਰੀਬਨ 628 ਤੋਂ ਵੱਧ ਟਿਕਟਾਂ ਸੌਂਪੀਆਂ, ਜਿਨ੍ਹਾਂ ਦੇ ਵਿੱਚ 328 ਅਪ੍ਰੈਲ ਤੋਂ 26 ਮਈ ਤੱਕ ਕਰਫਿਊ ਨਾਲ ਸੰਬੰਧਿਤ ਹਨ। ਇਸ ਦੌਰਾਨ ਮੌਂਟਰੀਅਲ ਪੁਲਿਸ ਨੇ ਉਸ ਸਮੇਂ ਦੌਰਾਨ ਸਿਹਤ ਦੇ ਆਦੇਸ਼ਾਂ ਦੀ ਪਾਲਣਾ ਨਾ ਕਰਨ ਲਈ 878 ਟਿਕਟਾਂ ਦਿੱਤੀਆਂ। ਉਹਨਾਂ ਜੁਰਮਾਨਿਆਂ ਦੇ ਵਿੱਚੋਂ 511 ਲੋਕਾਂ ਨੂੰ ਕਥਿਤ ਤੌਰ ਤੇ ਰਾਤ ਦੇ ਕਰਫਿਊ ਦੇ ਵਿੱਚ ਭੜਾਸ ਕੱਢਦੇ ਹੋਏ ਦੇਖਿਆ ਗਿਆ, ਜੋ ਕਿ ਸਵੇਰੇ 8 ਵਜੇ ਤੋਂ ਲਾਗੂ ਹੋਇਆ ਸੀ ਤੇ ਖੇਤਰ ਦੇ ਵਿੱਚ ਸਵੇਰੇ 5 ਵਜੇ ਤੱਕ ਸੀ। ਸੋਮਵਾਰ ਤੱਕ ਹਾਲਾਂਕਿ ਕਰਫਿਊ ਨੂੰ ਸਵੇਰੇ 9:30 ਵਜੇ ਵਾਪਸ ਤੱਕ ਦਿੱਤਾ ਗਿਆ। ਮੌਂਟਰੀਅਲ ਤੇ ਲਾਵੈਲ ਦੇ ਵਿੱਚ ਉਧਰ ਨੋਵਾ ਸਕੋਸ਼ੀਆ ਦੇ ਵਿੱਚ ਕੋਵਿਡ-19 ਦੇ ਮਾਮਲਿਆਂ ਕਾਰਨ ਬੰਦ ਹੋਣ ਦੀ ਸੰਭਾਵਨਾ ਹੈ। ਨੋਵਾ ਸਕੋਸ਼ੀਆ ਦੇ ਸਿਹਤ ਅਧਿਕਾਰੀ ਮੁਤਾਬਕ ਸੂਬਾ ਪੱਧਰੀ ਬੰਦ 2 ਹਫ਼ਤਿਆਂ ਦੇ ਸਮੇਂ ਦੀ ਮਿਆਦ ਦੇ ਨਾਲ ਵੱਧ ਸਕਦਾ ਹੈ। ਸਟ੍ਰੈਂਗ ਨੇ ਕਿਹਾ ਹੈ ਕਿ ਵਿਸ਼ਾਣੂ ਦੇ ਫੈਲਣ ਦੀ ਹੱਦ ਦੇ ਮੱਦੇਨਜ਼ਰ ਸੂਬੇ ਦੇ ਵਿੱਚ ਜਨਤਕ ਸਿਹਤ ਤੋਂ ਜਾਣੂ ਹੋਣ ਨਾਲੋਂ ਅਪ੍ਰੈਲ ਦੇ ਆਰੰਭ ਦੇ ਵਿੱਚ ਬਹੁਤ ਜ਼ਿਆਦਾ ਕੋਵਿਡ ਦੇ ਮਾਮਲੇ ਫੈਲ ਗਏ। ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕਾਂ ਦੇ ਲੱਛਣ ਵੀ ਨਹੀਂ ਦੇਖਣ ਨੂੰ ਮਿਲੇ ਤੇ ਨਾ ਹੀ ਕਦੇ ਜਾਂਚ ਹੋਈ, ਇਸ ਲਈ ਇਸ ਤੋਂ ਬਾਹਰ ਨਿਕਲਣ ਤੇ ਸਾਨੂੰ ਥੋੜਾ ਸਮਾਂ ਲੱਗ ਸਕਦਾ ਹੈ। ਚੰਗੀ ਖਬਰ ਇਹ ਹੈ ਕਿ ਨੋਵਾ ਸਕੋਸ਼ੀਆ ਹੈਲਥ ਅਥਾਰਟੀ ਦੀਆਂ ਲੈਬਾਂ ਨੇ ਐਤਵਾਰ ਨੂੰ 20 ਅਪ੍ਰੈਲ ਨੂੰ ਐਲਾਨ ਕੀਤੇ ਗਏ ਟੈਸਟਾਂ ਦੇ ਵੱਡੇ ਬੈਕਲੌਗ ਤੋਂ ਬਾਅਦ ਐਤਵਾਰ ਨੂੰ ਮਹੱਤਵਪੂਰਨ ਤਰੱਕੀ ਕੀਤੀ। ਨਾਲ ਹੀ ਉਹਨਾਂ ਕਿਹਾ ਕਿ ਸੂਬਾ ਹਸਪਤਾਲ ਦੇ ਵਿੱਚ ਦਾਖਲਿਆਂ ਦੇ ਵਿੱਚ ਵਾਧਾ ਦੇਖ ਰਿਹਾ ਹੈ, ਜਿਸ ਨੂੰ ਹੁਣ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਕੈਨੇਡਾ ਦੀ ਸਿਹਤ ਮੰਤਰੀ ਨੇ ਦਾਅਵਾ ਕੀਤਾ ਹੈ ਕਿ ਟਰੈਵਲ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ, ਸਿਰਫ ਜ਼ਰੂਰੀ ਟਰੈਵਲ ਹੀ ਜਾਰੀ ਹੈ, ਜੋ ਕਿ ਫੂਡ ਦੇ ਮੁਲਕਾਂ ਦੀ ਸਪਲਾਈ ਚੇਨ ਲਈ ਠੀਕ ਹੈ। ਉਹਨਾਂ ਕਿਹਾ ਕਿ ਨੋਵਾ ਸਕੋਸ਼ੀਆ ਵਰਗੇ ਸੂਬਿਆਂ ਨੇ ਵਾਇਰਸ ਫੈਲਣ ਤੋਂ ਪਹਿਲਾਂ ਹੀ ਪਾਬੰਦੀਆਂ ਲਗਾਈਆਂ, ਜੋ ਕਿ ਚੰਗਾ ਕਦਮ ਸੀ। ਸਿਹਤ ਮੰਤਰੀ ਹਾਇਸ਼ਤੂ ਦੇ ਵੱਲੋਂ ਸਾਰੀਆਂ ਪ੍ਰੋਵਿੰਸਾਂ ਤੇ ਟੈਰੀਟਰੀਜ਼ ਨੂੰ ਇਕਜੁੱਟ ਹੋ ਕੇ ਲੜਨ ਦੀ ਅਪੀਲ ਕੀਤੀ ਗਈ।
What I can tell you is that we are seeing some of the lowest travel volumes that we've seen really in a very long time. And in fact, the majority of travelers now would be considered essential travelers. Those are the workers that are crossing the borders for a variety of different reasons. The truck drivers delivering our foods, the critical service infrastructure workers, the healthcare workers that sometimes work in a variety of different ways across the border. And so, at this point, that represents almost 80% of all. And what I'd say is across the country, we see very different epidemiological patterns, and we're all in the same country. So on the East Coast, as you know, many of those provinces have done, extremely well. And they've done extremely well because they've taken this virus, as you know, every step of the way extremely seriously. Look at Nova Scotia, 80 cases, and indeed they shut things down so that they could get a handle on things. What we know about the variants is, yes, some of these variants are more infectious, but what works for COVID works for the variants as well. And so the modeling has always predicted that if we let go of the measures too quickly, that we would see a surge in cases. In fact, very early modeling last year showed that, and that's what we've seen. And so we've got to stay laser focused on reducing transmission in our communities. That's where the gain is now, is that, as I said, now what we are seeing in terms of travel is the large volume being related to essential travel. And these are the things that keep Canada running. We've always known that we would need to have some degree of travel at our border to keep our country running. We have some of the strictest measures in the world, Evan, and that's why you are seeing really a non-essential travel at its lowest levels ever. We need to stay laser focused on where people are getting sick, and they are getting sick in community. They are getting sick at work. They are getting sick in crowded housing situations. That's where people are getting sick, and we need to work together at all levels of government, as we have been doing, to stay laser focused on that, reducing transmission, getting people vaccinated so we can save lives, stop the spread. And that's the work that we've been doing together. We can't get distracted. The world is trying to figure out how to restore international travel. We're not the only ones having conversations about borders and what they mean and how to protect citizens from the importation of the virus. And so that conversation is very alive at the G7 table, at which I said I met with my G7 counterparts this week, as a matter of fact. And the consensus is that we need to have some sort of common way to be able to quickly credential people's certification of vaccination. We know there are a lot of different kinds of vaccines around the world, and we want, obviously, Canadians to be able to participate in international travel. So I can reassure Canadians that no matter what those requirements will be, we'll have Canadians ready when the time is right to travel. Of course, it's a good reminder to say now is not quite ready, not quite the time yet. ਸੇਫ ਫੀਲਡ ਰੀਜਨ ਦਾ ਸੰਦੇਸ਼ ਲੈ ਕੇ ਡਾਕਟਰੀ ਭਾਈਚਾਰਾ ਸੜਕਾਂ ਤੇ ਉਤਰਿਆ। ਉਹਨਾਂ ਦੀ ਮੰਗ ਹੈ ਕਿ ਫਰੰਟ ਲਾਈਨ ਵਰਕਰਾਂ ਨੂੰ ਕੋਵਿਡ-19 ਤੋਂ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਸਰਕਾਰ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉੱਤੇ ਰੋਸ ਮੁਜ਼ਾਹਰਾ ਵੀ ਕੀਤਾ। It seems to me that the provincial government, to be honest, lives in some type of parallel universe, and they're completely unaware of what is happening on the front lines. I've seen essential workers dying and suffering completely avoidable scenarios because of lack of paid sick days. I've talked to people where they told me that they were afraid of not going into work because they could get fired, they could lose their job, or they were unable to pay their bills. Is that we need to provide people with... Their reckless policy decisions have killed our patients. I like to liken it like when we prescribe antibiotics for 10 and 14 days, this is like giving us 3 days of antibiotics. Like, it's really not enough. If somebody catches COVID-19 and they only have 3 paid sick days, they're going to return to work and provide COVID-19 to the rest of their workplace. These are people who are choosing to either die from poverty or to die from COVID-19. ਫਿਲਹਾਲ ਰੁਕਦੇ ਹਾਂ ਤੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਦੇਖਾਂਗੇ ਕਿ ontario ਖਾਲਸਾ ਦਰਬਾਰ ਦੇ ਵਿੱਚ ਕਿਵੇਂ ਕੀਤੀ ਗਈ ਹੈ ਵੈਕਸੀਨੇਸ਼ਨ ਦੀ ਤਿਆਰੀ। स्वागत है ब्रेक तो बाद सारे दर्शकों का। जो सुखीबाट मोटर्स के वलों विसाखी नूं समर्पित सुखीबाट मोटर्स की 52वीं एनीवर्सरी मौके जो इवेंट करवाया गया सी, उसका लकी ड्रॉ कढ़िया गया ते इस मौके कई पतवंते सज्जन पहुंचे, खास करके वो जिन्हां ने $5100 के इनाम के लिए ड्रॉ दे विच पर्ची पाई हुई सी। इस इवेंट मौके सोशल डिस्टेंसिंग का खास ख्याल रखा गया। कई लोगों ने आके ते कईयां ने ऑनलाइन पर्चियां पाईयां। आओ देखते हैं इस मौके कौन सी 5100 इनाम का हकदार। क्या बात है, क्या बात है। The winner is Sukhibat. Rapinder Pal Singh Bass.
Rupinder Pal Singh Main. Yeah, he was Andy to the shoulder, please. Andy to the shoulder. ਜੋ ਅੱਗੇ ਦੇਖ ਲੈਂਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ। ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਤੋਂ ਖਬਰ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ। ਅਲਬਰਟਾ ਸੂਬੇ ਦੇ ਵਿੱਚ ਇੱਕ ਵਾਰ ਫਿਰ ਕੋਵਿਡ ਦੇ ਨੰਬਰ ਜਿਹੜੇ ਆ ਵਧਣ ਕਾਰਨ ਇਹ ਹੌਟ ਸਪੌਟ ਬਣ ਗਿਆ ਕੈਨੇਡਾ ਸਾਰੇ ਦੇ ਵਿੱਚ, ਕੀ ਨਾਰਥ ਅਮਰੀਕਾ ਦੇ ਵਿੱਚ। ਪਰ ਕੈਪੀਟਾ ਜਿਹੜੇ ਨੰਬਰ ਆ ਉਹ ਬਹੁਤ ਵੱਧ ਗਏ ਨੇ ਔਰ ਜਿਹਦੇ ਤੋਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਚਿੰਤਤ ਨੇ, ਮਾਹਰ ਵੀ ਚਿੰਤਤ ਨੇ। ਪਿਛਲੇ ਕਹਿ ਲਓ ਸਿਆਲ ਦੇ ਵਿੱਚ ਤੇ ਨੰਬਰ ਜਿਹੜੇ ਜੀ ਕਈ ਵਾਰੀ ਘਟਦੇ ਰਹੇ ਜਾਂ ਕੰਟਰੋਲ 'ਚ ਰਹੇ ਨੇ। ਈਵਨ ਇੱਕ ਛੋਟਾ ਜਿਹਾ ਟਾਊਨ ਆ ਫੋਰਟ ਚਿਪਵਨ, ਫੋਰਟ ਮਕਮਰੀ ਦੇ ਨੇੜੇ, ਉੱਥੇ ਹੁਣ ਜਿਹੜੇ ਕੇਸ ਕੁਝ ਪਾਏ ਗਏ ਅਤੇ ਉਹਨਾਂ ਦੇ ਜਿਹੜੇ ਚੀਫ ਹੈ ਨੇ ਉਸ ਜਗ੍ਹਾ ਦੇ, ਉਹਨਾਂ ਦਾ ਕਹਿਣਾ ਆ ਵੀ ਇਹ ਜਿਹੜੇ ਕੇਸ ਆ ਜੀ ਇੱਕ ਦਿਨ ਦੇ ਵਿੱਚ ਇੱਕ ਆਇਆ ਔਰ ਉਸ ਤੋਂ ਬਾਅਦ ਦੂਜੇ ਦਿਨ ਉੱਥੇ 9 ਕੇਸ ਹੋ ਗਏ। ਔਰ ਉਹ ਜਿਹੜੇ ਕੇਸ ਵਧਣ ਦੇ ਕਾਰਨ ਦੱਸੇ ਜਾਂਦੇ ਆ ਕਿਉਂਕਿ ਫੋਰਟ ਚਿਪਵਨ ਤੋਂ ਲੋਕ ਜਿਹੜੇ ਜੀ ਫਲਾਈਟ ਫੜ ਕੇ ਫੋਰਟ ਮੈਕਮਰੀ ਨੂੰ ਆਉਂਦੇ ਨੇ ਜਾਂ ਜੌਬ ਕਰਨ ਲਈ ਜਾਂ ਹੋਰ ਕੰਮਕਾਰ ਉੱਥੇ ਖਰੀਦੋ ਫਰੋਖਤ ਕਰਨ ਲਈ। ਉਹ ਕਹਿੰਦੇ ਵੀ ਇਹ ਜਿਹੜੇ ਪਲੇਨ ਉੱਥੋਂ ਜਦੋਂ ਮੁੜ ਕੇ ਕੋਈ ਗਿਆ ਉਸ ਪਲੇਨ ਦੇ ਵਿੱਚ ਇਹ ਵਾਇਰਸ ਉਸ ਕਮਿਊਨਿਟੀ ਦੇ ਵਿੱਚ ਪਹੁੰਚਾ ਅਤੇ ਹੁਣ ਉਹ ਚੀਫ ਐਲਨ ਹੋਰੀ ਕਾਫੀ ਇਸ ਗੱਲ ਤੋਂ ਚਿੰਤਤ ਹੋਏ ਆ ਵੀ ਇਹ ਜਿਹੜੇ ਨੰਬਰ ਸਾਡੀ ਕਮਿਊਨਿਟੀ ਦੇ ਵਿੱਚ ਆ ਕੇ ਅਗਰ ਵਧਣ ਲੱਗ ਪਏ ਅਤੇ ਅਸੀਂ ਇੱਥੇ ਕਰਾਂਗੇ ਕੀ। ਉਹ ਸੂਬੇ ਨੂੰ ਇੱਕ ਕਿਸਮ ਦੀ ਰਿਕੁਐਸਟ ਕਰ ਰਿਹਾ ਕਿ ਭਾਈ ਸਾਡੇ ਲਈ ਇੱਥੇ ਸਹਾਇਤਾ ਦਿੱਤੀ ਜਾਏ, ਵੈਕਸੀਨ ਉੱਪਰ ਦੀ ਕੀਤੀ ਜਾਏ ਔਰ ਹੋਰ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣ। ਯਾਦ ਰਹੇ ਜੀ ਕਿ ਅਲਬਰਟਾ ਸੂਬੇ ਦੇ ਵਿੱਚ ਜਿਹੜਾ ਤੇਲ ਦਾ ਕੰਮਕਾਰ ਹੈ ਉਹ ਮੱਠਾ ਪਿਆ ਜਦੋਂ ਦੀਆਂ ਤੇਲ ਦੀਆਂ ਕੀਮਤਾਂ ਥੱਲੇ ਗਈਆਂ ਔਰ ਉਸ ਤੋਂ ਬਾਅਦ ਜਦੋਂ ਇਹ ਪੈਂਡੈਮਿਕ ਆਰੰਭ ਹੋਇਆ। ਇਸ ਕਰਕੇ ਹਰ ਚੀਜ਼ ਨੂੰ ਬੰਦ ਵੀ ਨਹੀਂ ਕੀਤਾ ਜਾ ਸਕਦਾ, ਪਰ ਫੋਰਟ ਚਿਪਵਾਨ ਦੇ ਨੇੜੇ ਜਿਹੜੇ ਕੈਂਪ ਨੇ ਆਇਲ ਵਰਕਰਸ ਦੇ, ਉਹ ਉੱਥੇ ਨੇੜੇ ਹੋਣ ਕਰਕੇ ਜਿਹੜੇ ਚੀਫ ਐਲਨ ਹੋ ਰਹੀ ਆ ਜੀ ਉਹਨਾਂ ਤੋਂ ਵੀ ਉਹ ਘਬਰਾਉਂਦੇ ਆ ਕਿ ਇਹ ਵਾਇਰਸ, ਕਿਉਂਕਿ ਉਹ ਲੋਕ ਵੀ ਬਾਹਰੋਂ ਆਉਂਦੇ ਨੇ, ਫਲਾਈ ਕਰਕੇ ਆਉਂਦੇ ਆ ਔਰ ਉੱਥੋਂ ਉਹ ਕਹਿੰਦੇ ਵੀ ਸਾਡੀ ਕਮਿਊਨਿਟੀ ਦੇ ਵਿੱਚ ਉਹ ਆ ਸਕਦੇ ਨੇ। ਇਹ ਤਾਂ ਫੋਰਟ ਚਿਪਵਾਨ ਦੀ ਗੱਲਬਾਤ ਹੈਗੀ ਜੀ। ਔਰ ਹੁਣ ਜਿਹੜਾ ਸੂਬੇ ਦੇ ਵਿੱਚ ਸ਼ਹਿਰਾਂ ਦਾ ਹਾਲ ਹੈ ਉੱਥੇ ਵੀ ਕੇਸ ਵਧਣ ਕਰਕੇ ਕੱਲ੍ਹ ਕੈਲਗਰੀ ਦੇ ਮੇਅਰ ਨੇ ਨਾਹੀਦ ਨੈਂਸੀ ਹੋਰਾਂ ਨੇ ਦੱਸਿਆ ਵੀ ਜਿੰਨੇ ਨੰਬਰ ਉਹਨਾਂ ਦੇ ਉੱਥੇ ਵੱਧ ਰਹੇ ਆ ਉਹ ਕਹਿੰਦੇ ਵੀ ਇਹ ਨੰਬਰ ਈਵਨ ਇੰਡੀਆ ਦੇ ਨੰਬਰਜ਼ ਨਾਲੋਂ ਪਰ ਕੈਪੀਟਾ ਨੰਬਰ ਜਿਹੜੇ ਜ਼ਿਆਦਾ। ਨਾਲ ਹੀ ਉਹਨਾਂ ਕਿਹਾ ਕਿ ਮੈਂ ਲੋਕਾਂ ਨੂੰ ਡਰਾਉਣਾ ਨਹੀਂ ਚਾਹੁੰਦਾ, ਪਰ ਹਕੀਕਤ ਇਹੀ ਆ ਸਾਨੂੰ ਜਿਹੜਾ ਉਹ ਰੂਲਸ ਫਾਲੋ ਕਰਨੇ ਚਾਹੀਦੇ ਨੇ ਜਿਹੜੇ ਪਬਲਿਕ ਹੈਲਥ ਵੱਲੋਂ ਗਾਈਡਲਾਈਨਸ ਦਿੱਤੀਆਂ ਗਈਆਂ ਨੇ। ਵਰਨਾ ਜਿਹੜਾ ਹੈਲਥ ਸਿਸਟਮ ਆ ਉਹ ਕਹਿੰਦੇ ਜਦੋਂ ਕਲੈਪਸ ਹੋਣ ਲੱਗਦਾ ਨਾ ਜੀ ਅਤੇ ਉਹ ਬਹੁਤ ਤੇਜ਼ੀ ਦੇ ਨਾਲ ਹੋ ਜਾਂਦਾ ਹੈ, ਕਿਉਂਕਿ ਹੁਣ ਜਿਹੜੇ ਇੱਥੇ ICU ਯੂਨਿਟਸ ਨੇ ਉਹ ਤਕਰੀਬਨ ਸਾਰੇ ਫੁੱਲ ਨੇ। ਕੁਝ ਡਾਕਟਰ ਇਹ ਕਹਿ ਰਹੇ ਆ ਵੀ ਜਿਹੜਾ ਸਾਡੇ ਪ੍ਰੀਮੀਅਰ ਮਿਸਟਰ ਕੈਨੀ ਹੋਰਾਂ ਵੱਲੋਂ ਜਿਹੜੀਆਂ ਰਿਸਟ੍ਰਿਕਸ਼ਨਸ ਲਾਈਆਂ ਜਾ ਰਹੀਆਂ ਉਹ ਬਹੁਤ ਦੇਰ ਬਾਅਦ ਔਰ ਬਹੁਤ ਥੋੜ੍ਹੀਆਂ ਲਾਈਆਂ ਗਈਆਂ ਨੇ। ਜੀ ਹਾਂ, ਡਾਕਟਰ ਤਹਿਸੀਨ ਲਾਧਾ ਹੋਰਾਂ ਦਾ ਕਹਿਣਾ, ਜਿਹੜੇ ਪੀਡੀਆਟ੍ਰੀਸ਼ਨ ਨੇ ਇੱਥੇ ਯੂਨੀਵਰਸਿਟੀ ਆਫ ਅਲਬਰਟਾ 'ਚ ਔਰ ਪੜ੍ਹਾਉਂਦੇ ਆ, ਉਹਨਾਂ ਦਾ ਕਹਿਣਾ ਵੀ ਇਹ ਜਿਹੜੀਆਂ ਰਿਸਟ੍ਰਿਕਸ਼ਨਸ ਆ ਇਹਨਾਂ ਨੇ ਬਹੁਤ ਦੇਰ ਬਾਅਦ ਲਾਈਆਂ ਔਰ ਬਹੁਤ ਥੋੜ੍ਹੀਆਂ ਨੇ, ਇਹਨਾਂ ਦਾ ਉਨਾ ਫਾਇਦਾ ਨਹੀਂ ਹੋਣਾ ਜਿੰਨਾ ਸਾਨੂੰ ਕਰਨਾ ਚਾਹੀਦਾ ਆ। ਪਰ ਨਾਲ ਦੀ ਨਾਲ ਹੋਰ ਵੀ ਕਈ ਕ੍ਰਿਟਿਕ ਹੈਗੇ ਆ ਜੀ, ਉਹ ਕਹਿੰਦੇ ਵੀ ਸਿਰਫ ਇੰਨੀ ਗੱਲ ਹੀ ਨਹੀਂ ਹੈ ਕਿ ਸਰਕਾਰ ਦੀ ਜਿਹੜੀ ਪੋਲਿਸੀ ਆ ਉਹੋ ਹੀ ਇਹਦੇ ਲਈ ਜ਼ਿੰਮੇਵਾਰ ਆ। ਉਹ ਕਹਿੰਦੇ ਵੀ ਕਿਉਂਕਿ ਸੂਬਾ ਹੈਗਾ ਵੱਡਾ ਹੋਣ ਕਰਕੇ ਔਰ ਤੇਲ 'ਤੇ ਡਿਪੈਂਡੈਂਸੀ ਆ, ਆਇਲ ਵਰਕਰਸ ਜਿਹੜੇ ਆ ਉਹ ਕਈ ਵਾਰੀ ਬਾਹਰੋਂ ਆਉਂਦੇ, ਉਹਨਾਂ 'ਤੇ ਡਿਪੈਂਡ ਕਰਨਾ ਪੈਂਦਾ। ਔਰ ਪ੍ਰੀਮੀਅਰ ਸਾਹਿਬ ਜਿਹੜੀ ਇਹ ਇੰਡਸਟਰੀ ਆ ਜਾਂ ਬਿਜ਼ਨਸਿਸ ਆ ਉਹਨਾਂ ਨੂੰ ਬੰਦ ਨਹੀਂ ਕਰਨਾ ਚਾਹੁੰਦੇ। ਉਹਨਾਂ ਦੀ ਜਿਹੜੀ ਹੈ ਨੇ ਫਾਲੋਇੰਗ ਉਸ ਪਾਰਟੀ ਦੇ UCP ਦੇ,
ਉਹ ਲੋਕ ਲਿਬਰਟੇਰੀਅਨ ਆਪਣੇ ਆਪ ਨੂੰ ਕਹਾਉਂਦੇ ਵੀ ਆਜ਼ਾਦੀ ਭਾਲਦੇ ਆ ਵੀ ਸਾਡੀ ਆਜ਼ਾਦੀ 'ਤੇ ਕੋਈ ਛੱਪਾ ਨਾ ਮਾਰੇ ਵੀ ਜੇ ਉਹਨਾਂ ਨੂੰ ਮਾਸਕ ਵਗੈਰਾ ਪਾਉਣਾ ਪੈਂਦਾ ਜਾਂ ਉਹ ਲੋਕਾਂ ਨੂੰ ਮਿਲ ਗਿਲ ਨਹੀਂ ਸਕਦੇ, ਉਸ ਗੱਲ ਤੋਂ ਉਹ ਸਭ ਔਖੇ ਨੇ। ਸੋ ਉਹਨਾਂ ਗੱਲਾਂ ਤੋਂ ਬਚਦੇ ਹੋਏ ਜੇਸਨ ਕੈਨੀ ਹੋਰੀ ਸਖਤ ਕਦਮ ਚੱਕ ਨਹੀਂ ਰਹੇ, ਪਰ ਮਾਹਰ ਦੂਸਰੇ ਪਾਸੇ ਡਰ ਰਿਹਾ ਵੀ ਇਹ ਸਖਤ ਕਦਮ ਨਾ ਚੱਕੇ ਜਾਣ ਕਾਰਨ ਇਹ ਜਿਹੜੀ ਸਿਚੁਏਸ਼ਨ ਆ ਉਹ ਵਿਗੜ ਸਕਦੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ। तो खबरां ते जानकारियां दा सिलसिला फिलहाल इत्थे मुकदा है। नवीं ते ताज़ा खबरां लैके फिर तो हाजिर होवांगे। इजाजत चाहुंदे हां, धन्नवाद। साडा हर एक प्रोग्राम देखण ते साडे नाल जुड़न लई सबसक्राइब करो चैनल पंजाबी ते नोटिफिकेशन लई बेल आइकन वाले बटन ते क्लिक करो।